वेलकम बैक नाजरीन, प्रोग्राम में आ चुके हैं हम वापस और अब चलते हैं हमारी आम आवाम के बीच में जरा शुगलियां मेलियां करने। लेट्स गो। अस्सलाम वालेकुम सर। अस्सलाम सर, आपसे कुछ सवाल पूछना था सर। ओ ऐनक दिखाना सर, एक मिनट। इंसानी दिमाग जड़ा हुंदा है उहदा वजन किन्ना हुंदा तकरीबन, ऐ तुसीं फड़ लैणा। इंसानी दिमाग दा वजन होएगा, इंसानी दिमाग दा वजन होएगा कोई 3 पाउ। तुहाडा किन्ना सर? इंसानी दिमाग जड़ा हुंदा इहदा वजन किन्ना हुंदा तकरीबन? सर 3 पाउ होणा। 3 पाउ नहीं सर, गलत जवाब है, कोई होर सोचो थोड़ा। ऐ दिखाणा सर, आप यहाँ पे मतलब नहीं, बैठ जाए, आप बैठ जाए सर, बैठ जाए। आप यहाँ पे कस्टमर हैं? मैं कस्टमर हूँ, मैं यहाँ पे कोई नजर की ऐनक चाहता हूँ कि मैं अखबार पढ़ने के लिए। नजर की ऐनक ये आपको कैसे दे देगा? नजर बोलेगा नहीं इसको आगे? नहीं, उसमें एक अंदाजा होता है, वो सबके लिए एक जैसी होती है, क्योंकि इंसान की जो 40 साल की उम्र है ना, उसके बाद नजर वीक हो जाती है। ताड़ी दूर की नजर कमजोर है कि नजदीक दी? मेरी जो अखबार पढ़ने लिए होती है ना, वो नजदीक दी होती है, दूर दी 6x6 ही है। अखबार पढ़ लेने? हाँ जी बिल्कुल, मैं अखबार पढ़ लेना, लेकिन ऐनक दे बगैर मैं नहीं पढ़ सकता, फिर शायद मेरी पॉकेट में पहले वाला। नहीं तुसी ए तुसी लाई हुए, तुसी अखबार पढ़ लेने? ऐ ला के अखबार आराम नाल मैं पढ़ लूंगा। मतलब तुसी ए लाई हुए, मैं अखबार लाके रोड दे पार भी खलोता हूँ, तुसी पढ़ लोगे? नहीं वो तो नहीं होना, अखबार तो नेरी रख के पढ़िया जाना है। जी आपका नाम सर? आगा अरशद जी। आगा अरशद, आप भी यहाँ पे इनके साथ आए हैं? काफी ऐसे कस्टमर, इनका दोस्त भी है ये अमजद साहब। कस्टमर मतलब ताड़ियां शुरू तो अखा खराब ने? मेरियां नहीं खराब, लोगों दी करी दियां ने सर। माशाल्लाह। अच्छा दस सर, आप बताएं इंसानी दिमाग का जो वजन होता है तकरीबन, आप डॉक्टर भी हैं, कितना होता है तकरीबन? मेरे ख्याल में 310 ग्राम होता है। आप कह रहे हैं कि यानी पाउंडों में मुझे बताएंगे इंसानी दिमाग का वजन कितना होता है? तकरीबन 1 पाउंड जितना ही होता है। नहीं सर ये गलत जवाब है, आप बताएं। 1 पाउंड से कम ही सर, आप बताएं। आप रहने दे, आप ये ऐनक दिखाएं। टोपी ऐनक सर, ऊपरली। अच्छा ये बताएं, गांधी जी का मजार जो है वो इंडिया में बंबई में है, अपना पंजाब में है, या मतलब कहाँ पे है उनका, या बंबई में है? यार तुसी पाकिस्तानी हो, सानू कायदे आजम दा मजार पूछो, तू इंदिरा गांधी दा पूछो। यार एक सवाल है ना, सवाल में जनरल कुछ भी हो सकता है सवाल। बताए जी, बंबई में है या इधर अपना पंजाब में? बंबई जी। नाजरी गांधी जी का मजार जो है वो बंबई में है, सानू पता लगा सी कि हिंदू साड़दे ने, इन्होंने उहदा मजार भी कर दिता। खैर चलो, अच्छा सर जी आप बताएं, आप किसी ने नहीं बोलना, आप बताएं कि ये जो MM आलम रोड है, MM आलम साहब कौन थे और इनका इनका मशहूर जो वाक्य है वो क्या था? इसके बारे में मुझे नहीं पता। MM आलम रोड पता है? रोड पता है मुझे। MM आलम एक शख्स का नाम था जी, मुझे नहीं पता इसके बारे में, कोई इल्म नहीं। यार ये आप लाहौर, आपकी पैदाइश लाहौर की है? जी अल्हम्दुलिल्लाह। सर लाहौर में MM आलम रोड आपको है? रोड क्यों है? रोड क्यों है? रोड बड़ा मशहूर वाक्य है। MM आलम साहब एक पायलट थे और उनका एक वाक्य, उन्होंने एक रिकॉर्ड ऐसा बनाया जो कि आलमी रिकॉर्ड है, आज तक टूटा नहीं है वो जंग के दौरान, पता है आपको? जी नहीं, नहीं जेन में नहीं है। हम दिल दे चुके सनम फिल्म दी हीरोइन का पता कौन सी? हम दिल दे चुके सनम, वो थी क्या नाम है उसका, काजल। बहुत अच्छे। चूड़ियां फिल्म दी हीरोइन कौन सी है? साइमा खान। चूड़ियां फिल्म की विलन कौन सी? विलन शफकत चीमा। चूड़ियां फिल्म दी हीरोइन का पता तानू, दिल दे चुके सनम का पता तानू, विलना का पता तानू, साडे हीरो दा नहीं पता जिहड़ा साडा मुल्की हीरो है। मुल्की तो काफी ने, सरवर शहीद है, दूजे और की ना है। ਤੁਸੀਂ ਐਨਕਾਂ ਦਿਖਾਈ ਜੋ, ਤੁਸੀਂ ਵਿਹਲੇ ਖਲੋਤੇ ਆ ਦਿਖਾਓ। ਅੱਛਾ ਹੋਰ ਕਿਹੜਾ ਸਵਾਲ ਰਹਿ ਗਿਆ ਸਰ? ਕੋਈ ਐਨਕ ਤਾਂ ਕੋਈ ਯਾਰ, ਕੋਈ ਐਸੀ ਐਨਕ ਜੀ ਮੈਂ ਮੂੰਹ ਤੇ ਸੂਟ ਕਰੇ, ਸੋਹਣੀ ਲੱਗੇ। ਯੇ ਦੋਸਤੀ ਹਮ ਨਹੀਂ ਛੋੜੇਂਗੇ।
सर इंसानी दिमाग जो है ना उसका वजन तकरीबन 3 पाउंड होता है जी। सर बहुत शुक्रिया, बहुत शुक्रिया सर आपका। ओके सर, थैंक यू सर। ये सिर्फ एक मजाक था, मैं आपसे एनके करवाई सिर्फ, ये इंशाल्लाह ताला नेक्स्ट जब भी मुझे एनके की जरूरत पड़ेगी मेरे घर के कोल एक दुकान है बहुत अच्छी, मैं उतो ले लांगा, कोई टेंशन नहीं है। अस्सलाम वालेकुम सर। सर अस्सलाम वालेकुम सर, मैं बैठ जाऊं यहां पे? सर आपका नाम? ताहिर महमूद। ताहिर साहब, सर आपका? इम्तियाज अहमद। सर ये बताया कि आप लाहौर के रहशी हैं? जी लाहौर के। लाहौर में एक रोड है एम एम आलम रोड। हाँ जी। सर एम एम आलम की क्या हिस्ट्री है? हिस्ट्री के लिहाज से यानी कि कॉस्टली है, सबसे महंगा है। नहीं नहीं नहीं, एम एम आलम जो शख्स थे एम एम आलम उनकी, उनके मुतालिक तो मुझे नॉलेज नहीं है वैसे। आप लाहौर में एम एम आलम रोड पे आप जाते हैं? बिल्कुल जाता हूँ। एम एम आलम जो साहब थे एम एम, ये पता है वो एक शख्स का नाम है? हाँ ये पता है, लेकिन उसके बारे हिस्ट्री नहीं मालूम। उन्होंने एक बहुत वड्डी कारनामा पाकिस्तान आसुरन की तक की जनाब, उन्होंने की कारनामा किया सी, उसके बारे कोई दसोगे? सर उन्होंने सन 65 दी जंग च ना 1 मिनट तो भी घट टाइम च इंडिया दे 5 जहाज सिटे थले। माशाल्लाह जी माशाल्लाह, बड़ी अच्छी नॉलेज है जी, उन्होंने बारे तुसी काफी नॉलेज रखते हो। नहीं मैं आप आज ही नॉलेज रखी उन्होंने बारे च। सर एम एम आलम, मैं अपनी आवाम को भी, आपकी वजह से आवाम को भी पता चलेगा, एक ऐसा टाइम सी कि 5-6 जहाज कठे इन्हों के जनाब, मतलब वो इन्हों घेरन के चक्कर सी निशाना बनाते, ये उन्होंने निशाना बनाने के चक्कर एक ऐसी प्लेसिंग आई, मतलब एक ऐसा व्यू आया कि 5 जहाज इन्होंने सामने आ गए लैन से, 5 जहाज इन्होंने सामने आ गए, इन्होंने 1 मिनट तो घट टाइम के 5 जहाज सेट दिए थे। अल्हम्दुलिल्लाह जी, बहुत अच्छी गल है जी। बड़ी शख्सियत का नाम है एम एम आलम, जबरदस्त हो गया जी। अब आप जब भी उस रोड से गुजरेंगे आपको मेरी बात ये सारी जिंदगी अब याद रहे। वो इसी जेड़े जिन्होंने सामने 5 आए तो उन्होंने मारते, को साडेर का होता ना जो तो सामने 5 होए से उन्होंने पता चल पीछे कोई नहीं, उन्हें इधरों निकल जाना। उन्हें आप कह रहे हो भी मैं मर गया, उन्हें सारे एक साइड चले गए, मैं इधरों निकल जाऊ। ऐसे तो रही, ऐसे तो रही। अच्छा सर ये दसो कि शादीशुदा जी? माशा। हाँ जी शादीशुदा। अच्छा सर ये दसो कि सुंगन दी हिस, स्मेल दी हिस, औरतों से ज्यादा होती कि मर्दों से? औरतों से। तो आपको कितना पता? जाहिर में शादीशुदा मैंने पता है इस गल का। सर मैं परफ्यूम करो कोई और ला के गया जो बारो और ला के फौरन नहीं दस दे रहा। अच्छा ये दसो जो एक इंसानी दिमाग होंगे, मतलब सवाल तो एक रिलेटिड नहीं लेकिन यह है कि एक इंजॉय वास्ते, जो इंसानी दिमाग होंगे यदा वजन कितना होंगे अंदाजन? अंदाजन वजन के मुताबिक नहीं पता हैगा, यदा वजन घटता वाधा रहता सर। अक्सर बंदे कहते नहीं यार तू मेरे दिमाग से भार पाता कि गल की घट वज जाता उदो वजह जो कहते नहीं यार मेरा दिमाग हल्का हो गया तेरी ए गल ना आके, खास कर गर्मियों में बंदा कहना ये स्टडी दी गल्लां ने ना, तुसी स्टडी करके आए हो तैयारी करके कहना कहना आप ही सवाल करी जाना आप ही जवाब दे जाना। मैं दसा नहीं आया, मैं एक बहाना लभदा कि तुहानू ना आवे तो मैं जल्दी जल्दी फिर दसा। ठीक हो गया सर। 3 पाउंड तकरीबन वजन हुंदा दिमाग का, कईयां दे ते वैसे ही सिर च अजकल हुंदा ही नहीं ना, तुहानू पता है। बिल्कुल इस तरह काफी लोग ने, काफी लोग ने जिन्हां दे हुंदा ही नहीं, उन्होंने कोशिश होंगी कि दूजे का भी खा जाइए। ऐसे तो रही, ऐसे तो रही, इस तरह ही है ना। सर बहुत शुक्रिया सर, बहुत शुक्रिया सर। आपसे कोई सवाल सारे उरे आओ एक मिनट, और चलो सारे दा पास कर लेंगे, इधर रखो हाथ, लो जी नाल रहे, चलो रखो हाथ, 1 2 3 यस। एक बंदे का दिल एक दिन च तकरीबन कितनी बारी धड़कता होएगा अंदाजन? पानी के लिए। किधर नहीं? पानी के लिए। नहीं सर वैसे दिल धड़कता नहीं, धक धक करने लगा, सुने नहीं गाना वो धक धक जेड़ा एक दिन च कितनी बारी करता है आम नॉर्मल इंसान का दिल? 50-60 दस से ऊपर। 50-60 से ऊपर? सिर्फ 50-60? सर की हो गया तुम्हें? 24 घंटे होंगे ने, ते देखो ना टिक टिक धड़कता होगा। अरे आपका धड़कता है, आपने उसका हिसाब नहीं रखा, बाकी आपने क्या हिसाब रखना? मैंने तो कभी अपना भी कभी हिसाब नहीं रखा है। जिंदगी एक दिन पूरा ना सिर्फ धड़कना गिननी है, एक दिन जिंदगी का एक दिन, तुसी जो उठना ना तुसी नबज़ फाड़ लेनी है ते गिनी जाना 1 2 3 4 एक मिनट च तुसी देख लेना कितनी बारी धड़किया, उन्हें 24 घंटे ना जरब दे लेनी। ठीक है सर। शादी हुई? नहीं सर। शादी नहीं हुई? सास किनू कहंदे ने? बीवी दी मां नू कहंदे ने। बीवी दी मां नू सास कहंदे ने? ओदी सास कौन होई ताडी बीवी दी? पता नहीं।
ਤੁਹਾਡੀ ਤੁਹਾਡੀ ਬੀਵੀ ਦੀ ਸੱਸ ਭਲਾ ਤੁਹਾਡੀ ਕੀ ਲੱਗੀ? ਸਾਡੀ ਬੀਵੀ ਦੀ ਸੱਸ? ਉਹ ਸਾਡੀ ਬੀਵੀ ਨਹੀਂ, ਸਾਡੀ ਨਹੀਂ ਬੀਵੀ ਹੁੰਦੀ, ਮੇਰੀ ਹੁੰਦੀ ਕੱਲੀ ਜਾਂ ਤੇਰੀ ਹੁੰਦੀ। ਸਾਡੀ ਬੀਵੀ ਕਿਹੜੀ ਹੁੰਦੀ? ਮੇਰੀ ਬੀਵੀ ਦੀ ਜਿਹੜੀ ਸੱਸ ਹੈ ਉਹ ਮੇਰੀ ਮਾਂ ਹੈ। ਤੇ ਤੈਨੂੰ ਇੰਨਾ ਪਤਾ ਤੂੰ ਵਿਆਹ ਕਿਹੜੀ ਕਰਾਉਂਦਾ? ਹਾਲੇ ਟਾਈਮ ਨਹੀਂ ਹੈਗਾ ਵਿਆਹ। ਟਾਈਮ ਨਹੀਂ ਹੈਗੇ ਜਾਂ ਪੈਸੇ ਨਹੀਂ ਹੈਗੇ? ਟਾਈਮ ਨਹੀਂ ਹੈ। ਟਾਈਮ ਨਹੀਂ ਹੈ ਤੇਰੇ ਕੋਲ ਵਿਆਹ ਦਾ? ਯਾਰ ਕਿਆ ਬਾਤ। ਅੱਛਾ ਯਾਰ ਅੱਲਾ ਮੀਆਂ ਤੈਨੂੰ ਟਾਈਮ ਦੇਵੇ ਭਾਈ, ਬਹੁਤ ਮਿਹਰਬਾਨੀ ਸਰ। ਪੂਰਾ ਹੱਥ ਮਿਲਾ, ਮੈਨੂੰ ਟੈਨਸ਼ਨ ਨਹੀਂ ਕਿ ਤੇਰੇ ਹੱਥ ਗੰਦੇ ਨੇ, ਪੂਰਾ ਮਿਲਾ। ਤੂੰ ਇਹ ਮਿਹਨਤੀ ਸਾਡੇ ਮੁਲਕ ਦਾ ਨਾਜ਼ਰੀਨ ਹੈ, 23 ਸਾਲ ਦੀ ਉਮਰ ਤੇ ਮਿਹਨਤ ਦੇਖੋ। ਤੇ ਕੁਛ ਸੋਚਣਾ ਚਾਹੀਦਾ ਸਾਨੂੰ ਵੀ ਕਿ ਯਾਰ ਇਹਨਾਂ ਦੀ ਵੀ ਇਹ ਵੀ ਕੋਈ ਇਹ ਸਾਡੇ ਮੁਲਕ ਦਾ ਸਰਮਾਇਆ, ਇਹਨਾਂ ਨੂੰ ਪੜ੍ਹਨਾ ਚਾਹੀਦਾ। 23 ਸਾਲ ਦੀ ਉਮਰ 'ਚ ਮੇਰੇ ਖਿਆਲ ਇਹਨੂੰ ਪੜ੍ਹਨਾ ਚਾਹੀਦਾ, ਇਹਨੂੰ ਐਮਫਿਲ ਕਰਦੇ ਹੋਣਾ ਚਾਹੀਦਾ ਇਸ ਟਾਈਮ, ਹੈ ਨਾ? ਪੜ੍ਹਿਆ ਕਿੰਨੀ ਹੈ? ਅੰਡਰ ਮੈਟ੍ਰਿਕ। ਅੰਡਰ ਮੈਟ੍ਰਿਕ ਛੱਡਿਆ ਕਿਉਂ ਪੜ੍ਹਾਈ? ਬਸ ਵੈਸੇ ਹਾਲਾਤ ਦੀ ਵਜ੍ਹਾ ਤੋਂ। ਹਾਲਾਤ ਦੀ ਵਜ੍ਹਾ ਤੋਂ। ਚਲੋ ਅੱਲਾ ਪਾਕ ਖੈਰ ਕਰੇ, ਅੱਲਾ ਪਾਕ ਤੈਨੂੰ ਬਹੁਤ ਜ਼ਿਆਦਾ ਤਰੱਕੀ ਦੇਵੇ ਯਾਰ। ਓਕੇ ਸਰ। ਨਾਜ਼ਰੀਨ ਯੇ ਏਟੀਐਮ ਮੇ ਇੱਕ ਬੰਦਾ ਹੈ, ਰਾਤ ਕਾ ਟਾਈਮ ਹੈ, ਇਸਕੇ ਤਰੋ ਨਿਕਲਦੇ ਦੇਖੀਏ ਜ਼ਰਾ ਏਟੀਐਮ ਮੇ। ਆ ਜਾ, ਇਸਕਾ ਵੇਟ ਕਰਤੇ ਹੈ। ਇਸਨੇ ਜਬ ਬਾਹਰ ਆਉਣਾ ਨਾ, ਇਸਨੇ ਡਰ ਜਾਣਾ, ਇਹਨੇ ਕਹਿਣਾ ਬੰਦਾ ਡਾਕੂ ਪੈ ਗਏ। ਅਸਲਾਮੁਅਲੈਕਮ, ਮੈਂ 7 ਨਿਊਜ਼ ਦੀ ਤਰਫੋਂ ਐਂਕਰ। ਬਾਹਰ ਆ ਜਾਓ ਅੰਕਲ ਜੀ। ਅੰਕਲ ਜੀ ਮੈਂ 7 ਨਿਊਜ਼ ਵੱਲੋਂ ਆਇਆ, ਤੁਹਾਡੇ ਨਾਲ ਕੁਛ ਗੱਲਾਂ ਕਰਨੀਆਂ, ਪੁੱਛਣਾ ਸੀ ਕੁਛ ਤੁਹਾਨੂੰ। ਮੈਂ ਕੋਈ ਡਾਕੂ ਨਹੀਂ ਹੈਗਾ ਤੁਹਾਡੀ ਮਿਹਰਬਾਨੀ। ਡਾਕੂ ਨਹੀਂ, ਕੋਈ ਟਾਈਮ ਵੇਖ, ਕੋਈ ਬੰਦਾ ਤੂੰ ਕਿੱਥੋਂ ਵੀ ਨਿਕਲਦਾ ਪਿਆ ਮਤਲਬ? ਦੇ ਲਿਆ ਜੀ, ਦੇ ਲਿਆ ਜੀ ਟਾਈਮ। ਮੈਂ ਕੋਈ ਸਵਾਲ, ਉਹ ਭਾਈ ਤੇਰੇ ਮੂੰਹ ਤੇ ਲਿਖਿਆ ਤੂੰ ਡਾਕੂ ਨਹੀਂ ਹੈਗਾ। ਅੰਨਿਆਂ ਤੂੰ ਮੈਨੂੰ ਕਰਤਾ ਲਾਈਟ, ਤੂੰ ਕੀ ਪਤਾ ਪਿੱਛੇ ਕੌਣ ਖਲੋਤਾ ਤੇਰੇ? ਲਾਈਟ ਅਸੀਂ ਨਾ ਮਾਰਾਂਗੇ ਤੇ ਸਾਰੀ ਵੇਖਣ ਵਾਲੇ ਅੰਨੇ ਹੋ ਜਾਣਗੇ, ਨਜ਼ਰ ਕੁਛ ਨਹੀਂ ਹੋਣਾ। ਮੈਂ ਮਾਦਰ ਚਾਹੁੰਦਾ ਸਰ ਤੁਸੀਂ, ਮੈਂ ਕੋਈ ਅੱਲਾ ਮਾਫੀ ਦੇਵੇ, ਮੈਂ ਤੁਹਾਡੇ ਬੱਚਿਆਂ ਵਰਗਾ ਕੋਈ ਐਸੀ ਟੈਨਸ਼ਨ ਨਹੀਂ। ਉਹ ਇਹ ਕੋਈ ਜਗ੍ਹਾ ਹੈ ਸਰ? ਕਿਹੜੀ ਜਗ੍ਹਾ? ਇੱਥੇ ਆ ਜਾਓ, ਹਲੋ ਇੱਥੇ ਆ ਜਾਓ। ਕੋਈ ਬੰਦਾ ਸੈਂਸਿਟਿਵ ਵੇਖਦਾ ਯਾਰ, ਅੰਦਰ ਪੈਸੇ ਪੈਸਿਆਂ ਦਾ ਮਾਮਲਾ ਹੈ। ਅੰਦਰ ਕਿਹੜਾ ਐਮਰਜੈਂਸੀ ਵਾਰਡ ਹੈ ਕਿ ਸਰ ਤੁਸੀਂ ਕੋਈ ਲਾਸ਼ ਜਮ੍ਹਾਂ ਕਰਾ ਕੇ ਆਏ? ਕਿਹੜੀ ਗੱਲ, ਪੈਸੇ ਕਢਾਏ ਨਾ ਸਾਰੀ ਦੁਨੀਆ ਕਢਾਉਂਦੀ। ਕਿੰਨੇ ਪੈਸੇ ਕਢਾਏ ਤੁਸੀਂ? ਮੈਂ 300 ਕਢਾਇਆ ਵੀ। 300 ਦੇ ਕੱਢਦਾ ਹੀ ਨਹੀਂ, ਘੱਟ ਤੋਂ ਘੱਟ 500 ਕੱਢਦੇ। 300 ਕਿੱਥੋਂ ਕਢਾ ਲਿਆ ਤੁਸੀਂ? ਮੇਰੀ ਗੱਲ ਹੋਈ ਮੈਨੇਜਰ ਨਾਲ, ਉਹਨੇ ਕਿਹਾ ਤੂੰ ਆ ਕੇ 300 ਚਾਹੀਦਾ ਹੋਵੇ ਤੇ ਕਢਾ ਲਈ ਤੂੰ। ਉਹ ਕਿੱਦਾਂ ਮਸ਼ੀਨ ਕਿੱਦਾਂ 300 ਕੱਢ ਦਿੰਦੀ? ਉਹਨੇ ਕਿਹਾ ਮਸ਼ੀਨ ਵੀ ਆਏਗਾ ਤੇ ਕੱਢ ਦਿੰਦੀ, ਮੇਰੀ ਫੋਟੋ ਅੰਦਰ ਫਿਕਸ ਹੋਈ। ਅੱਛਾ ਕਿਤੇ ਹੋਰ ਚਲੇ ਜਾਂਦੇ ਆ? ਆਜੋ ਉੱਧਰ, ਕਿੱਥੇ ਚਲੇ ਜਾਂਦੇ? ਸਵਾਲ, ਆਜੋ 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 ਉੱਧਰ ਚਲੇ ਜਾਂਦੇ, ਆਜੋ। ਪਾਣੀ ਪੀਣਾ ਤਰਾ ਨਵੇਂ ਬਣ ਜਾਣਗੇ? ਨਹੀਂ ਨਹੀਂ, ਮੈਨੂੰ ਮੇਰੇ ਆਪਣੇ ਤਰਾ ਠੀਕ ਨੇ। ਮੈਂ ਇੱਕ ਸੇਬ ਚ 1,00,000 ਤਰਾ ਹੁੰਦੇ ਨੇ, ਤੁਸੀਂ ਇੱਕ ਸੇਬ ਖਾਣਾ ਤੁਹਾਡਾ 1,00,000 ਤਰਾ ਪੂਰਾ ਹੋ ਜਾਏਗਾ। ਨਹੀਂ ਨਹੀਂ, ਮੈਨੂੰ ਉਹ ਤਰਾ ਨੀ ਚਾਹੀਦੇ, ਮੇਰੇ ਆਪਣੇ ਜੈਨੂਇਨ ਤਰਾ ਠੀਕ ਨੇ। ਚਲੋ ਆਓ ਫਿਰ। ਹੁਣ ਕੋਈ ਰਿਲੈਕਸ ਹੋ ਜੇ। ਉਹ ਭਾਈ ਮੈਂ ਨਹੀਂ ਹਜੇ ਰਿਲੈਕਸ ਹੋਇਆ। ਲਿਆਓ ਯਾਰ ਚੌਲ, ਬਾਈ ਆ ਚਾਵਲ ਦੇ ਨਾਲ, ਚੌਲ ਵਾਲੀ ਦੁਕਾਨ। ਮੈਂ ਤੁਹਾਨੂੰ ਸਰ ਟੈਨਸ਼ਨ ਨਹੀਂ ਲੈਣੀ ਤੁਸੀਂ। ਇਹ ਹੁਣ ਕੀ ਮਤਲਬ ਚੌਲ? ਮੈਂ ਸਰ ਦੇਖੋ ਨੇ, ਤੁਸੀਂ ਘਬਰਾ ਗਏ ਜੇ, ਤੁਹਾਡੀ ਵਜ੍ਹਾ ਨਾਲ ਮੈਂ ਵੀ ਘਬਰਾ ਗਿਆ, ਤੁਹਾਡੀ ਵਜ੍ਹਾ ਨਾਲ ਮੈਂ ਜ਼ਿਆਦਾ ਘਬਰਾ ਗਿਆ। ਤੇ ਮੈਂ ਹੁਣ ਖਾਵਾਂਗਾ ਤੇ ਥੋੜ੍ਹਾ ਜਿਹਾ ਮੇਰੀ ਘਬਰਾਹਟ ਦੂਰ ਹੋਏਗੀ ਨਾ ਸਰ। ਤੇ ਹੁਣ ਤੁਸੀਂ ਮੈਨੂੰ ਸਵਾਲ ਦਾ ਜਵਾਬ, ਐਮ ਐਮ ਆਲਮ ਵਾਲੇ ਸਵਾਲ ਦਾ ਜਵਾਬ ਦਿਓ। ਐਮ ਆਲਮ ਦਾ ਕੀ ਕੰਮ ਹੈ? ਤੂੰ ਚੌਲ ਮੰਗਵਾ ਲਿਆ ਉੱਥੋਂ, ਮੈਨੂੰ ਉੱਥੋਂ ਸਰ ਤੁਹਾਡੇ ਮੇਰੇ ਕੋਲ ਗਲਤੀ ਹੋ ਗਈ ਨਾ, ਉਹ ਤੁਸੀਂ ਇੱਦਾਂ ਨਿਕਲੇ ਘਬਰਾ ਕੇ, ਮੈਨੂੰ ਸ਼ਰਮਿੰਦਗੀ ਦੀ ਵਜ੍ਹਾ ਤੋਂ ਮੇਰਾ ਬੀਪੀ ਲੋ ਹੋ ਗਿਆ। ਫੜਨਾ ਮੈਂ ਬੋਟੀ ਤੋੜਨੀ। ਸਾਰੇ ਮੈਨੂੰ ਇਹ ਦੱਸੋ, ਗਾਂਧੀ ਜਿਹੜੇ ਗਾਂਧੀ, ਇਹਨਾਂ ਦਾ ਮਜ਼ਾਰ ਕਿੱਥੇ ਆ? ਤੂੰ ਉੱਥੇ ਚਾਦਰ ਚੜਾਉਣ ਜਾਣਾ? ਨਹੀਂ, ਮੈਂ ਉੱਥੇ ਚੰਦ ਚੜਾਉਣ ਜਾਣਾ। ਗਾਂਧੀ ਜੀ ਦਾ ਮਜ਼ਾਰ ਕਿੱਥੇ ਸਰ? ਉਹਨਾਂ 'ਚ ਮਜ਼ਾਰ ਨਹੀਂ ਹੁੰਦਾ ਭਾਈ। ਸਾਰਿਆਂ ਤੁਸੀਂ ਗੱਲ ਮਜ਼ਾਰ 'ਚ ਪਾ ਰਹੀ ਹੈ, ਤੁਹਾਡੀ ਮਿਹਰਬਾਨੀ, ਸਹੀ ਗੱਲ ਦੱਸੋ, ਤੁਹਾਡਾ ਮੇਰਾ ਮਜ਼ਾਰ ਹੈ? ਮੈਂ ਕਹਿਣ ਡਿਆ ਉਹਨਾਂ 'ਚ ਮਜ਼ਾਰ ਨਹੀਂ ਹੁੰਦਾ। ਸਾਰੇ ਦੱਸੋ, ਜਿਹੜੀ ਸੁੰਘਣ ਦੀ ਹਿੱਸ ਹੁੰਦੀ ਹੈ, ਸਮੈਲ ਕਰਨ ਦੀ ਹਿੱਸ, ਇਹ ਮਰਦ 'ਚ ਜ਼ਿਆਦਾ ਹੁੰਦੀ ਕਿ ਔਰਤ 'ਚ? ਹਾਲੇ ਤਾਂ ਤੂੰ ਚੌਲ ਖਾ ਨਾ, ਤੇਰੇ 'ਚ ਬਹੁਤੀ।
ਜਿਹੜਾ ਤੂੰ ਸੁੰਘ ਲਿਆ ਫਟਾਫਟ ਵੀ ਰੇਹੜੀ ਵਾਲਾ ਵੀ ਕੋਲ ਖਲਿੱਤਾ ਚੌਲਾਂ ਵਾਲਾ ਯਾਰ ਤੁਸੀਂ ਮੈਨੂੰ 50 ਰੁਪਏ ਦਾ ਚੌਲ ਖਵਾਤੇ 70,000 ਰੁਪਏ ਤੁਸੀਂ ਸੁਣਾਤਾ ਮੈਨੂੰ ਮੈਂ ਕਹਿੰਦਾ ਯਾਰ ਮੈਂ ਰਾਤ ਦੇ ਇਸ ਟਾਈਮ ਤੁਹਾਡਾ ਟੀਵੀ ਤੇ ਆ ਰਹੇ ਤੁਸੀਂ ਤੁਸੀਂ ਕਿਸੇ ਪਾਸੇ ਨੀ ਆ ਰਹੇ ਉਹ ਕਿਹੜੇ ਟੀਵੀ ਤੇ ਮੈਨੂੰ ਲੈਂਦਾ ਹੀ ਹੈਸਲੇ ਜਿਹੜਾ ਮਰਜ਼ੀ ਟੀਵੀ ਹੋਵੇ ਜਿਹੜੀ ਮਰਜ਼ੀ ਕੰਪਨੀ ਦਾ ਉੱਥੇ ਆਓਗੇ ਤੁਸੀਂ 7 ਨਿਊਜ਼ ਤੇ ਚਲੋ ਤੋੜੋ ਬੋਟੀ ਜ਼ਰਾ ਮਿਹਰਬਾਨੀ ਜ਼ਰਾ ਤੋੜੋ ਆ ਉੱਪਰਲੀ ਤੋੜੋ ਵਾਲੀ ਇੱਧਰ ਆ ਦਿਓ ਥੱਲੇ ਰੱਖ ਦਿਓ ਖਾਣੀ ਨੀ ਉਹ ਖਾਣੀ ਨੀ ਸਰ ਲੜਾਈ ਹੋ ਪੈਣੀ ਖਾਣੀ ਨੀ ਇੱਥੇ ਰੱਖ ਦਿਓ ਰੱਖ ਦਿਓ ਮੈਂ ਛੱਡ ਦਿਓ ਨਾ ਮੈਂ ਕਹਿ ਰਿਹਾ ਉਹ ਸਰ ਉਹ ਯਾਰ ਛੱਡ ਦਿਓ ਨਾ ਉਹ ਸਰ ਤੁਸੀਂ ਛੱਡ ਦਿਓ ਤੁਸੀਂ ਉਹ ਯਾਰ ਚਾਚਾ ਉਹ ਚਾਚਾ ਬੋਟੀ ਛੱਡ ਮੈਂ ਤੈਨੂੰ ਕਹਿਤਾ ਉਹ ਚਾਚਾ ਬੋਟੀ ਛੱਡ ਦੇ ਉਹ ਚਾਚਾ ਮੈਂ ਕਹਿੰਦਾ ਮੈਂ ਤੇਰੀ ਇੱਜ਼ਤ ਕਰਦਾ ਬੋਟੀ ਛੱਡ ਦੇ ਚਾਚਾ ਬੋਟੀ ਛੱਡ ਦੇ ਮੈਂ ਕਹਿੰਦਾ ਇੱਥੇ ਬੰਦਾ ਕੋਈ ਡਿੱਗ ਪਏਗਾ ਅੱਜ ਬੋਟੀ ਤੋਂ ਚਾਚਾ ਤੇਰੀ ਮਿਹਰਬਾਨੀ ਆ ਚਾਚਾ ਜੇ ਤੂੰ ਖਾਵੇ ਨਾ ਤੂੰ ਹਰਾਮ ਖਾਵੇ ਅੱਛਾ ਵੀ ਇਹ ਹਰਾਮ ਹੀ ਜਾਨ ਬਚਾਉਣ ਵਾਸਤੇ ਹਰਾਮ ਖਾਣਾ ਚਾਚਾ ਫੜਾ ਦੇ ਚਾਚਾ ਮੇਰੇ ਬੋਟੇ ਦਾ ਮੇਰਾ ਬੋਟੀ ਵਾਲਾ ਮਜ਼ਾਕ ਨਹੀਂ ਗਾ ਮੈਂ ਤੇਰੇ 300 ਨੂੰ ਕੁਛ ਕਿਹਾ ਐਮ ਆਲਮ ਦਾ ਦੱਸ ਯਾਰ ਮੈਂ ਲੱਗਾ 15 ਤੇ ਕਾਲ ਕਰਨ ਠੀਕ ਹੈ ਤੈਨੂੰ 15 ਦਾ ਤੈਨੂੰ 15 ਦੇ ਨੰਬਰ ਦਾ ਨਹੀਂ ਪਤਾ ਤੂੰ ਕਿੱਦਾਂ ਕਰੇਗਾ ਮੈਂ ਆਵਾਜ਼ ਹੀ ਮਾਰਨੀ ਖਾਲੀ 3 ਘੰਟੇ ਮੈਂ ਕਰਾਉਣੇ ਕਿਹਾ ਮੈਨੂੰ ਕਿਸੇ ਨੇ ਚਾਹ ਨਹੀਂ ਪੁੱਛੀ ਉਹ ਟਾਈਮ ਵੇਖ ਜਗ੍ਹਾ ਵੇਖ ਇਹ ਪੁੱਤਰ ਇੰਜ ਕਰਦੇ ਨੇ ਬੰਦੇ ਨਾਲ ਚਾਚਾ ਜੀ ਤੁਸੀਂ ਕਿੰਨੇ ਦੇ ਚੌਲ ਨੇ 100 ਰੁਪਏ ਦੇ ਚੌਲ ਨੇ 100 ਰੁਪਇਆ ਦਿਓ ਅੱਛਾ 100 ਮੈਂ ਦਿਆਂ 3 ਮੇਰੇ ਨਿਕਲੇ ਤੁਸੀਂ ਮੈਨੂੰ ਫੜਾ ਦਿਓ ਮੈਂ ਦੇ ਦਿੰਦਾ ਉਹ ਭਾਈ ਉਹ ਜਿਹੜੇ 300 ਨਾ ਉਹ ਚੌਲਾਂ ਵਾਸਤੇ ਨਹੀਂ ਉਹ ਮੈਨੂੰ ਕੋਈ ਹੋਰ ਐਮਰਜੈਂਸੀ ਲੋੜ ਹੈ ਕਿਹੜੀ ਇਸ ਟਾਈਮ ਤੁਸੀਂ ਕਿਹੜੇ ਮਸ਼ੂਕ ਨੂੰ ਜੁੰਮ ਕੇ ਲੈ ਕੇ ਦੇਣੇ ਕਿਹੜਾ 300 ਤਾਂ ਤੁਸੀਂ ਚੂੜੀਆਂ ਲੈ ਕੇ ਦੇਣੀਆਂ ਮਸ਼ੂਕ ਨੂੰ ਐਸਰੇ ਤੇ ਮੈਨੂੰ ਤੂੰ ਆਪਣੇ ਮਸ਼ੂਕ ਤੋਂ ਵੱਧ ਲੱਗਣ ਡਿਆ ਜਿਹੜੇ ਮੇਰੇ ਹੈ ਔਲਾਦ ਖਾਂਦੀ ਮਾਂ ਪਿਓ ਨੂੰ ਹਮੇਸ਼ਾ ਚੰਗੀ ਲੱਗਦੀ ਪਹਿਲਾਂ ਮੈਂ ਵੇਖਿਆ ਮਾਂ ਪਿਓ ਐਮ ਆਲਮ ਮੀਆਂ ਬੀਬੀ ਚ ਸੁੰਘਣ ਦੀ ਬੁੱਢੀ ਬੰਦੇ ਚ ਸੁੰਘਣ ਦੀ ਐਮ ਆਲਮ ਇੱਕ ਦਿਹਾੜੀ ਚ ਕਿੰਨੀ ਵਾਰੀ ਦਿਲ ਧੜਕਦਾ ਮੀਆਂ ਬੀਬੀ ਦੀ ਕੁੱਲ ਲੰਬਾਈ ਕਿੰਨੀ ਹੁੰਦੀ ਆ ਅੱਛਾ ਤੂੰ ਇਹ ਮੈਨੂੰ ਗੱਲਾਂ ਚ ਲਾ ਕੇ ਤੇ ਚੌਲ ਤੂੰ ਸਾਰੇ ਮੁਕਾ ਗਿਆ ਪਿੱਛੇ ਰਹਿ ਗਈ ਹੁਣ ਬੋਟੀ ਤੇ ਹੁਣ ਬੋਟੀ ਨੀ ਮੈਂ ਤੈਨੂੰ ਖਾਣ ਦੇਣੀ ਮੈਂ ਸਾਰੀ ਗੰਦੀ ਕਰ ਦੇਣੀ ਤੁਸੀਂ ਖਾਓ ਨਾ ਐਮ ਆਲਮ ਦਾ ਕੀ ਕੀਤਾ ਸੀ ਮੀਆਂ ਬੀਬੀ ਚ ਦੋਵਾਂ ਚ ਕਿੰਨੇ ਲੰਬਾਈ ਹੁੰਦੀ ਵੈਸੇ ਆਪਸ ਦੀ ਗੱਲ ਐਂਕਰ ਘੱਟ ਤੇ ਭੁੱਖਾ ਬਹੁਤਾ ਲੱਗਾ ਗਾਂਧੀ ਦਾ ਮਜ਼ਾਰ ਕਿੱਥੇ ਆ ਫੇਰ ਮਜ਼ਾਰ ਵੀ ਤੂੰ ਉੱਥੇ ਦੁਆ ਮੰਗਣੀ ਜਾ ਕੇ ਹੈਂ ਖਾਣੀ ਮੈਨੂੰ ਪਤਾ ਸੀ ਤੁਸੀਂ ਕੰਮ ਕੀ ਕਰਦੇ ਜੇ ਮੈਂ ਯਾਰ ਦੰਦਾਂ ਦਾ ਡਾਕਟਰ ਹਾਂ ਮੈਂ ਦੰਦਾਂ ਦਾ ਤੁਸੀਂ ਦੰਦ ਕੱਢ ਲੈਂਦੇ ਜੇ ਵੀ ਦੰਦਾਂ ਦੇ ਡਾਕਟਰ ਨੇ ਦੰਦ ਹੀ ਕੱਢਣੇ ਹੋਰ ਮੈਂ ਵੀ ਕੱਢ ਲੈਂਦਾ ਦੰਦ ਮੈਂ ਵੀ ਕੱਢ ਲੈਂਦਾ ਤੂੰ ਕਿਸ ਤਰ੍ਹਾਂ ਕੱਢ ਲੈਣਾ ਇੰਜ ਕਿਸੇ ਹੋਰ ਦੇ ਸਾਹਮਣੇ ਨਾ ਕੱਢੀ ਕਿਉਂ ਨੁੱਕਰ ਤੋਂ ਪੜਨਾ ਬੋਟੀ ਜਰਾ ਛੱਡ ਦਿਓ ਐਮ ਆਲਮ ਬਾਈ ਇਹਨਾਂ ਕੋਲ 100 ਰੁਪਏ ਲੈਣੀ ਆ ਇੱਕ ਮੁਸਾਫਰ ਆਦਮੀ ਤੁਹਾਨੂੰ ਮਿਲਿਆ ਨੇਕੀ ਕਮਾਉਣ ਦਾ ਟਾਈਮ ਹੋ ਤੁਹਾਡੇ ਕੋਲ ਹੁਣ ਮੁਸਾਫਰ ਤੂੰ ਕਾਹਦਾ ਰਹਿ ਗਿਆ ਖਾ ਪੀ ਕੇ ਚੱਟ ਕਰ ਗਿਆ ਮੁਸਾਫਰ ਤੂੰ ਕਾਹਦਾ ਰਹਿ ਗਿਆ ਹੁਣ ਮੁਸਾਫਰ ਖਾ ਮੀ ਨਹੀਂ ਸਕਦਾ ਮੁਸਾਫਰ ਲਾਸ਼ ਨੂੰ ਕਹਿੰਦੇ ਜ਼ਿੰਦਾ ਬੰਦੇ ਨੂੰ ਕਹਿੰਦੇ ਮੁਸਾਫਰ ਮੈਂ ਜ਼ਿੰਦਗੀ ਕਾ ਸਫ਼ਰ ਕਰ ਰਹਾ ਹੂੰ ਤੈ ਮੈਂ ਮੁਸਾਫਰ ਹਾਂ ਜਾਣਦੇ ਇਸ ਲਈ ਕਿਹੜਾ ਕੋਈ ਪੁੱਠਾ ਕੰਮ ਮੇਰੇ ਕੋਲ ਕਰਾਉਣਾ ਰਾਤ ਨੂੰ ਪੈਸੇ ਤੂੰ ਮੈਨੂੰ ਕਢਾਉਣੇ ਤੇ ਚੌਲ ਤੂੰ ਉਹ ਖਾ ਗਿਆ ਮਤਲਬ ਉਧਰੋਂ ਲਿੰਕ ਡਾਊਨ ਹੋ ਗਿਆ ਚਲੋ ਠੀਕ ਹੈ ਓਕੇ ਸਰ ਬੜੀ ਮਿਹਰਬਾਨੀ ਤੁਸੀਂ ਬਹਰਾਲ ਕੋਈ ਨਾ ਅੱਛੇ ਬਜ਼ੁਰਗ ਨਹੀਂ ਹੈ ਨਾ ਤੂੰ ਮੈਨੂੰ ਬਜ਼ੁਰਗ ਕਿਸ ਚੱਕਰ ਚ ਕਹੀ ਜਾਂਦਾ ਵੀ ਹੋਰ ਮੈਂ ਤੁਹਾਨੂੰ ਕੀ ਕਰਾਂ ਕਿਤੇ ਚੂਸ ਨਹੀਂ ਬੰਨੀ ਨਾਲ ਤੁਸੀਂ ਕੀ ਕਵਾਂ ਹੋਰ ਮੈਂ ਤੁਹਾਨੂੰ ਕੀ ਫੀਡਰ ਹੈ ਤੁਹਾਡੀ ਜੇਬ ਚ ਬਜ਼ੁਰਗ ਹੀ ਜੇ ਤੁਸੀਂ 60-65 ਸਾਲ ਤੁਹਾਡੀ 70 ਸਾਲ ਉਮਰ ਆ ਤੁਹਾਡੀ ਦੰਦਾਂ ਦੇ ਤੁਸੀਂ ਡਾਕਟਰ ਆ
ਲੋਕੀ ਕੰਨਾਂ ਦੇ ਕੱਚੇ ਹੁੰਦੇ, ਤੁਸੀਂ ਦੰਦਾਂ ਦੇ ਕੱਚੇ ਹੈ। ਇਹ ਜਿਹੜੇ ਤੂੰ 5 ਮਿੰਟ ਪਹਿਲੇ ਦੰਦ ਕੱਢੇ ਨੇ ਨਾ, ਇਹ ਹੁਣ ਮੈਂ ਕੱਢਣੇ ਨੇ। ਸਾਰੀ ਬਾਤ ਆ, ਜੇ ਤੁਸੀਂ ਚੌਲਾਂ ਦੇ ਪੈਸੇ ਨਹੀਂ ਦੇਣੇ ਤਾਂ ਮੈਂ ਤਾਂ ਫਿਰ ਪੁੱਤਰਾਂਗਾ। ਮੈਂ ਤੁਹਾਨੂੰ ਕਹਿ ਰਿਹਾ ਸਿਰਫ ਆਪਣਾ ਨਾਮ ਦੱਸ ਦਿਓ, ਤੁਹਾਡੀ ਮਿਹਰਬਾਨੀ। ਮੈਨੂੰ ਪਤਾ ਕਿ ਮੈਂ ਆਪਣੇ ਕਿਹੜੇ ਬਜ਼ੁਰਗਾਂ ਨਾਲ ਗੱਲ ਕੀਤੀ, ਨਾਮ ਕੀ ਹੈ? ਅੱਛਾ, ਮੇਰਾ ਨਾਮ ਹੈ ਡਾਕਟਰ ਇਮਤਿਆਜ਼। ਡਾਕਟਰ ਇਮਤਿਆਜ਼ ਸਾਹਿਬ, ਮਾਸ਼ਾਅੱਲਾ, ਤੁਸੀਂ ਲਾਹੌਰ ਦੇ ਜੇ? ਪਿਓਰ ਪਿਓਰ, ਓਕੇ। ਲਓ ਜੀ ਡਾਕਟਰ ਇਮਤਿਆਜ਼ ਸਾਹਿਬ, ਗੱਲ ਇਹ ਹੈ ਕਿ ਮੈਂ ਜਿੰਨਾ ਵੀ ਤੁਹਾਡਾ ਕੀਤਾ ਨਾ ਸ਼ੁਗਲ ਮੇਲਾ, ਇਹਦੇ 'ਚ ਕੋਈ ਤੁਹਾਨੂੰ ਗੱਲ ਬੁਰੀ ਲੱਗੀ ਹੋਵੇ, ਮੈਂ ਬਿਲਕੁਲ, ਤੁਸੀਂ ਮੈਨੂੰ ਮਾਰ ਵੀ ਸਕਦੇ ਹੈ, ਸਮਝਾ ਵੀ ਸਕਦੇ ਹੈ, ਮੈਂ ਉਹਦੀ ਹਰ ਚੀਜ਼ ਦੀ ਮਾਜ਼ਰਤ ਕਰਦਾ। ਇਹਦਾ ਮਕਸਦ ਸਿਰਫ ਫਨ ਸੀ, ਲੋਕਾਂ ਨੂੰ ਜ਼ਰਾ ਪਿਆਰ ਮੁਹੱਬਤ, ਬਾਕੀ ਤੁਹਾਡੀ ਮੈਂ ਬਿਲਕੁਲ ਬਜ਼ੁਰਗਾਂ ਦੀ ਇੱਜ਼ਤ ਕਰਦਾ। ਹੁਣ ਤੁਸੀਂ ਮੈਨੂੰ ਇੱਥੇ ਪਿਆਰ ਦਿਓਗੇ ਤਾਂ ਮੈਂ ਸਮਝਾਂਗਾ ਕਿ ਤੁਸੀਂ ਮੈਨੂੰ ਮਾਫ਼ ਕੀਤਾ। ਥੈਂਕ ਯੂ, ਬਹੁਤ ਅੱਛੇ ਡਾਕਟਰ ਸਾਹਿਬ। ਪਤਰਾ ਜਿਹੜੇ ਤੂੰ ਕੱਢੇ ਨੇ ਨਾ, ਉਹਦਾ ਜਵਾਬ ਨਹੀਂ। ਤੁਸੀਂ ਇਹ 200 ਚੌਲਾਂ ਦਾ ਦੇਣਾ, ਹੁਣ ਤੁਸੀਂ ਮੈਨੂੰ ਪਿਆਰ ਵੀ ਦਿੱਤਾ, ਤੇ ਹੁਣ ਚੌਲਾਂ ਦੇ ਪੈਸੇ ਦਵਾ ਕੇ ਜਿਹੜੇ ਕੋਈ 2-4 ਰਹਿ ਗਏ ਉਹਨੂੰ ਵੀ ਕਰ। ਨਾਜ਼ਰੀਨ, ਐਸੀ ਬਿਰਿਆਨੀ ਮੈਂ ਜ਼ਿੰਦਗੀ ਮੈਂ ਕਦੀ ਨਹੀਂ ਖਾਈ। ਉੱਪਰੋਂ ਜਿਹੜਾ ਮੈਨੂੰ ਬੋਟੀ ਖਾਣ ਦਾ ਮਜ਼ਾ ਆਇਆ, ਸੁਭਾਨ ਅੱਲਾ। ਉੱਪਰੋਂ ਜਿਹੜੇ ਚਾਚਾ ਹੀ ਸੀ ਮੇਰੇ ਬਜ਼ੁਰਗ ਨਾਲ ਬੈਠੇ, ਉਹਨਾਂ ਦੇ ਜਿਹੜੇ ਐਕਸਪ੍ਰੈਸ਼ਨ ਆ ਰਹੇ ਸੀ ਮੈਨੂੰ ਕਿ ਯਾਰ ਕੀ ਮੇਰੇ ਨਾਲ ਹੋ ਰਿਹਾ। ਲੇਕਿਨ ਉਹ ਇੱਕ ਸਿਰਫ ਮਜ਼ਾਕ ਸੀ ਨਾਜ਼ਰੀਨ, ਇਸ ਤੋਂ ਇਲਾਵਾ ਕੁਛ ਨਹੀਂ। ਉਹ ਬਹੁਤ ਅੱਛੇ ਇਨਸਾਨ ਸੀ, ਮੈਂ ਬਾਅਦ 'ਚ ਵੀ ਉਹਨਾਂ ਦੇ ਨਾਲ ਕਾਫੀ ਦੇਰ ਬੈਠ ਕੇ ਗੱਪਸ਼ੱਪ ਕੀਤੀ। ਨਾਜ਼ਰੀਨ, ਇੱਥੇ ਚੱਲਦੇ ਆਪਾਂ ਇੱਕ ਬ੍ਰੇਕ ਵਾਲਾ, ਤਾਂ ਬ੍ਰੇਕ ਤੋਂ ਵਾਪਸ ਆਉਂਦੇ ਬਹੁਤ ਜਲਦ।